ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਅੰਮ੍ਰਿਤਸਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਜਿਸ ਦੌਰਾਨ ਉਨ੍ਹਾਂ ਭਾਜਪਾ ਪ੍ਰਧਾਨ ਅਮਿਤ ਸ਼ਾਹ ਦੇ ਬੇਟੇ ਦੀ ਕੰਪਨੀ ਤੇ ਲੱਗੇ ਦੋਸ਼ਾਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਸਪਸ਼ਟੀਕਰਨ ਮੰਗਿਆ ਹੈ। ਅੰਮ੍ਰਿਤਸਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਕਿ 16,000 ਕਰੋੜ ਦੀ ਟਰਨ ਓਵਰ ਕਰਨ ਵਾਲੇ ਅਮਿਤ ਸ਼ਾਹ ਦੇ ਬੇਟੇ ਜੈ ਅਮਿਤ ਸ਼ਾਹ ਦੀ ਬੇਤਹਾਸ਼ਾ ਤਰੱਕੀ ਨੂੰ ਲੈ ਕੇ ਕੇਂਦਰੀ ਮੰਤਰੀ ਪਿਊਸ਼ ਗੋਇਲ ਦੀ ਜਵਾਬਦੇਹੀ ਵੱਡੇ ਸਵਾਲ ਖੜੇ ਕਰਦੀ ਹੈ। He raised the issue of exemption of president of BJP aur unna de bete te inne sangeen ilzam lag rahe hai ta I think the prime minister or the president of BJP must answer there is a lot to answer for and a congress da jehda viewpoint hai ki edi jaanch jehdi hai halanki is vele CBI di jaanch ya ED di jaanch hai ਉਹ ਕਿਹਨੂੰ ਇਨਵੈਸਟੀਗੇਟ ਕਰਦੇ ਆ ਕਿਹਨੂੰ ਨਹੀਂ ਕਰਦੇ ਕਿਹਨਾਂ ਦੇ ਆਰਡਰਸ ਤੇ ਕਰਦੇ ਆ ਬਟ ਆਈ ਫੀਲ ਕਿ ਐਂਡ ਦ ਕਾਂਗਰਸ ਪਾਰਟੀ ਫੀਲਸ ਕਿ ਦੇਰ ਮਸਟ ਬੀ ਆਨਸਰਸ ਐਂਡ ਦਿਸ ਇਜ਼ ਸਮਥਿੰਗ ਵੈਰੀ ਸੀਰੀਅਸ ਐਂਡ ਇਟ ਗੋਜ਼ ਟੂ ਦ ਵੈਰੀ ਟੌਪ ਆਫ ਦ ਬੀਜੇਪੀ ਪੋਲੀਟੀਕਲ ਬ੍ਰਾਸ ਐਂਡ ਵੀ ਵੁੱਡ ਨੀਡ ਆਨਸਰਸ।